ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ ਸਵਾਗਤ ਹੈ। ਇਸ ਪੇਸ਼ਕਸ਼ ਦੇ ਵਿੱਚ ਗੱਲਬਾਤ ਕਰਾਂਗੇ ਫੂਡ ਸਪਲਾਈ ਬਾਰੇ। ਕੈਨੇਡਾ ਦੇ ਵਿੱਚ ਫੂਡ ਸਪਲਾਈ, ਟੁੱਟਦੀ ਹੋਈ ਫੂਡ ਸਪਲਾਈ ਦੇ ਬਾਰੇ, ਗਰੋਸਰੀ ਸਟੋਰਸ ਵਿੱਚ ਚੀਜ਼ਾਂ ਦੀ ਅਵੇਲੇਬਿਲਿਟੀ ਤੇ ਫੂਡ ਸਪਲਾਈ ਦੇ ਕਿਸੇ ਸੰਭਾਵੀ ਸੰਕਟ ਦੀ ਚਰਚਾ ਅੱਜ-ਕੱਲ ਆਮ ਚਰਚਾ ਦਾ ਵਿਸ਼ਾ ਹੋ ਗਈ ਹੈ। ਸੂਬਾਈ ਪ੍ਰੀਮੀਅਰਜ਼, ਫੈਡਰਲ ਐਮਪੀਜ਼, ਵਿਰੋਧੀ ਧਿਰ ਦੇ ਮੈਂਬਰ, ਇੱਥੋਂ ਤੱਕ ਕਿ ਕੈਨੇਡਾ ਦੀ ਸੈਨੇਟ ਦੇ ਕੁਝ ਮੈਂਬਰਾਂ ਨੇ ਵੀ ਆਪਣੇ ਲੋਕਲ ਗਰੋਸਰੀ ਸਟੋਰਾਂ ਦੀਆਂ ਤਸਵੀਰਾਂ ਖਿੱਚ ਕੇ ਇਸ ਮਾਮਲੇ ਦੇ ਗੰਭੀਰ ਹੋਣ ਦਾ ਇਜ਼ਹਾਰ ਕੀਤਾ। ਹਾਲਾਂਕਿ ਕੋਈ ਵੀ ਇਹ ਜ਼ਾਹਿਰ ਕਰਨ ਦੀ ਕੋਸ਼ਿਸ਼ ਨਹੀਂ ਕਰ ਸਕਦਾ ਕਿ ਗਰੋਸਰੀ ਸਟੋਰਾਂ ਵਿੱਚ ਸ਼ੈਲਵਜ਼ ਖਾਲੀ ਨਹੀਂ ਪਈਆਂ ਹਨ, ਭਾਵ ਕੁਝ ਵਸਤਾਂ ਦੀ ਕਮੀ ਨਹੀਂ ਹੈ। ਪਰ ਇਹ ਕਹਿਣਾ ਵੀ ਸਹੀ ਨਹੀਂ ਹੋਵੇਗਾ ਕਿ ਮੁਲਕ ਦੇ ਵਿੱਚ ਹੌਲੀ-ਹੌਲੀ ਕਾਲ ਦੀ ਸਥਿਤੀ ਪੈਦਾ ਹੋ ਗਈ ਹੈ। ਹੁਣ ਇਹ ਪੇਚੀਦਾ ਮਾਮਲਾ ਜ਼ਰੂਰ ਬਣ ਗਿਆ। ਇਸ ਇੰਡਸਟਰੀ ਦੇ ਮਾਹਿਰਾਂ ਦਾ ਕਹਿਣਾ ਹੈ ਕਿ ਮੁਲਕ ਦੀ ਫੂਡ ਸਪਲਾਈ ਢਹਿ-ਢੇਰੀ ਹੋਣ ਦੀ ਕਗਾਰ ਤੇ ਬਿਲਕੁਲ ਨਹੀਂ ਹੈ। ਯੂਨੀਵਰਸਿਟੀ ਆਫ ਗੁਲਾਫ ਦੇ ਵਿੱਚ ਫੂਡ ਇੰਡਸਟਰੀ ਅਧਿਐਨ ਦੇ ਪ੍ਰੋਫੈਸਰ ਨੇ ਕਿਹਾ, ਮੈਨੂੰ ਨਹੀਂ ਲੱਗਦਾ ਕਿ ਸਾਡੇ ਗਰੋਸਰੀ ਸਟੋਰਸ ਵਿੱਚ ਖਾਣ ਪੀਣ ਦੀਆਂ ਵਸਤਾਂ ਦੀ ਕਮੀ ਪੇਸ਼ ਆ ਰਹੀ ਹੈ। ਪ੍ਰੋਫੈਸਰ ਨੇ ਕਿਹਾ ਕਿ ਕੈਨੇਡਾ ਦੀ ਫੂਡ ਸਪਲਾਈ ਚੇਨ ਵਿੱਚ ਸੰਤੁਲਨ ਬਣਾਉਣਾ ਸ਼ੁਰੂ ਤੋਂ ਇੱਕ ਨਾਜ਼ੁਕ ਮਾਮਲਾ ਰਿਹਾ ਹੈ। ਖੇਤੀ ਲਈ ਸੀਮਤ ਸਮਾਂ ਤੇ ਲੰਮੀਆਂ ਦੂਰੀਆਂ ਆਮ ਸਮਿਆਂ ਵਿੱਚ ਵੀ ਫੂਡ ਸਪਲਾਈ ਨੂੰ ਠੀਕ ਪੱਧਰ ਤੇ ਬਰਕਰਾਰ ਰੱਖਣ ਵਿੱਚ ਮੁਸ਼ਕਿਲ ਪੈਦਾ ਕਰਦੇ ਨੇ ਤੇ ਮੌਜੂਦਾ ਸਥਿਤੀ ਨੇ ਚੁਣੌਤੀਆਂ ਨੂੰ ਹੋਰ ਵੀ ਵਧਾ ਦਿੱਤਾ ਹੈ। ਕੋਵਿਡ ਦੀ ਓਮਿਕਰੋਨ ਵੇਵ ਨੇ ਫੂਡ ਇੰਡਸਟਰੀ ਨੂੰ ਵੱਡੀ ਢਾਹ ਲਾਈ ਹੈ। ਕਾਮਿਆਂ ਦੇ ਬਿਮਾਰ ਹੋਣ ਜਾਂ ਵਾਇਰਸ ਪ੍ਰਭਾਵਿਤ ਸ਼ਖਸ ਦੇ ਸੰਪਰਕ ਵਿੱਚ ਆਉਣ ਕਰਕੇ ਕੁਆਰੰਟੀਨ ਹੋਣ ਕਾਰਨ ਲੇਬਰ ਦੀ ਘਾਟ ਦੀ ਸਮੱਸਿਆ ਨੇ ਵੱਡੀਆਂ ਪਰੇਸ਼ਾਨੀਆਂ ਪੈਦਾ ਕੀਤੀਆਂ। ਕਾਮਿਆਂ ਦੀ ਘਾਟ ਕਰਕੇ ਗਰੋਸਰੀ ਸਟੋਰਾਂ ਦੇ ਵਿੱਚ ਖਾਣ ਪੀਣ ਦੀਆਂ ਵਸਤਾਂ ਪੂਰੇ ਤਰੀਕੇ ਦੇ ਨਾਲ ਉਪਲਬਧ ਕਰਵਾਉਣਾ ਪਹਿਲਾਂ ਇੱਕ ਚੁਣੌਤੀ ਬਣਿਆ ਹੋਇਆ ਸੀ ਤੇ ਉੱਤੋਂ ਸਰਹੱਦ ਪਾਰ ਆਉਣ ਜਾਣ ਵਾਲੇ ਟਰੱਕ ਡਰਾਈਵਰਸ ਲਈ ਵੈਕਸੀਨੇਸ਼ਨ ਕਰਵਾਉਣ ਦੀ ਸ਼ਰਤ ਨੇ ਮੁਸ਼ਕਲਾਂ ਹੋਰ ਵਧਾ ਦਿੱਤੀਆਂ। ਪ੍ਰੋਫੈਸਰ ਨੇ ਕਿਹਾ, ਕੈਨੇਡਾ ਦਾ ਫੂਡ ਸਿਸਟਮ ਟਰੱਕਸ ਤੇ ਬਹੁਤ ਨਿਰਭਰ ਕਰਦਾ ਹੈ, ਖਾਸ ਤੌਰ ਤੇ ਸਾਲ ਦੇ ਇਸ ਸੀਜ਼ਨ ਦੇ ਵਿੱਚ ਜਦੋਂ ਠੰਡ ਕਾਰਨ ਸਾਨੂੰ ਜ਼ਿਆਦਾਤਰ ਸਬਜ਼ੀਆਂ ਤੇ ਫਲਾਂ ਵਰਗੀਆਂ ਖਾਣ ਪੀਣ ਦੀਆਂ ਵਸਤਾਂ ਬਾਹਰੋਂ ਮੰਗਾਉਣੀਆਂ ਪੈਂਦੀਆਂ। ਕੈਨੇਡੀਅਨ ਫੈਡਰੇਸ਼ਨ ਆਫ ਇੰਡੀਪੈਂਡੈਂਟ ਗਰੋਸਰਸ ਦੇ ਨਾਲ ਜੁੜੇ ਇੱਕ ਸ਼ਖਸ ਦਾ ਕਹਿਣਾ ਹੈ ਕਿ ਕੁਝ ਇਲਾਕਿਆਂ ਦੇ ਵਿੱਚ ਕੁਝ ਸਮਾਨ ਦੀ ਕਮੀ ਜ਼ਰੂਰ ਹੋ ਗਈ ਹੈ, ਪਰ ਇਹ ਕਮੀ ਆਰਜੀ ਜਾਪਦੀ ਹੈ, ਟੈਂਪਰੇਰੀ ਜਾਪਦੀ ਹੈ ਤੇ ਮੁਲਕ ਦੇ ਓਮਿਕਰੋਨ ਦੀ ਲਪੇਟ ਵਿੱਚ ਬਾਹਰ ਆਉਣ ਤੋਂ ਬਾਅਦ ਹਾਲਾਤ ਸੁਧਰ ਜਾਣਗੇ। ਉਹਨਾਂ ਨੇ ਕਿਹਾ ਕਿ ਇਹਨਾਂ ਦਿਨਾਂ ਵਿੱਚ ਵੱਡੀ ਗਿਣਤੀ ਵਿੱਚ ਫਲ ਤੇ ਸਬਜ਼ੀਆਂ ਅਮਰੀਕਾ ਤੋਂ ਇੰਪੋਰਟ ਕੀਤੀਆਂ ਜਾਂਦੀਆਂ ਤੇ ਇਹਨਾਂ ਦੀ ਉਪਲਬਧਤਾ ਵਿੱਚ ਕਮੀ ਸਾਫ਼ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ। ਉਹਨਾਂ ਨੇ ਕਿਹਾ, ਇਸ ਦਾ ਮਤਲਬ ਇਹ ਨਹੀਂ ਹੈ ਕਿ ਸਟੋਰਸ ਵਿੱਚ ਸ਼ੈਲਵਜ਼ ਉੱਪਰ ਸਮਾਨ ਮਿਲ ਨਹੀਂ ਰਿਹਾ, ਪਰ ਕੁਝ ਉਤਪਾਦਾਂ ਦੇ ਆਉਣ ਵਿੱਚ ਜਾਂ ਤਾਂ ਦੇਰੀ ਹੋ ਰਹੀ ਹੈ ਜਾਂ ਫਿਰ ਉਹ ਉਨੀ ਮਾਤਰਾ ਵਿੱਚ ਉਪਲਬਧ ਨਹੀਂ। ਅਜਿਹੀ ਸਥਿਤੀ ਨਹੀਂ ਹੈ ਕਿ ਬਾਰਡਰ ਉੱਪਰ ਖਾਣ ਪੀਣ ਦੀਆਂ ਵਸਤਾਂ ਦਾ ਢੇਰ ਲੱਗਿਆ ਹੋਵੇ ਤੇ ਇਸ ਨੂੰ ਬਾਰਡਰ ਪਾਰ ਪਹੁੰਚਾਉਣ ਲਈ ਵੈਕਸੀਨ ਪ੍ਰਾਪਤ ਟਰੱਕ ਡਰਾਈਵਰਾਂ ਦੀ ਉਡੀਕ ਕੀਤੀ ਜਾ ਰਹੀ ਹੋਵੇ। ਡਲਹੌਜੀ ਯੂਨੀਵਰਸਿਟੀ ਦੇ ਵਿੱਚ ਫੂਡ ਡਿਸਟ੍ਰੀਬਿਊਸ਼ਨ ਦੇ ਪ੍ਰੋਫੈਸਰ ਨੇ ਕਿਹਾ, ਭਾਵੇਂ ਕੈਨੇਡਾ ਦੇ ਵਿੱਚ ਕਈ ਕਾਰਨਾਂ ਕਰਕੇ ਇਹ ਮਸਲਾ ਜ਼ਿਆਦਾ ਗੰਭੀਰ ਚੱਲ ਰਿਹਾ, ਪਰ ਯੂਐਸ ਦੀ ਸਪਲਾਈ ਚੇਨ ਵੀ ਇਸ ਸਮੇਂ ਇਸੇ ਕਿਸਮ ਦੇ ਦਬਾਅ ਦਾ ਸਾਹਮਣਾ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਖਾਲੀ ਸ਼ੈਲਵਜ਼ ਅਸੀਂ ਯੂਐਸ ਵਿੱਚ ਵੀ ਦੇਖੀਆਂ, ਇਸ ਕਰਕੇ ਇਕੱਲਾ ਕੈਨੇਡੀਅਨ ਮਸਲਾ ਨਹੀਂ ਹੈ। ਪ੍ਰੋਫੈਸਰ ਨੇ ਕਿਹਾ ਕਿ ਸਰਹੱਦ ਪਾਰ ਕਰਨ ਵਾਲੇ ਟਰੱਕਰਸ ਦੇ ਵੈਕਸੀਨੇਸ਼ਨ ਨਿਯਮ ਮੁੱਖ ਮੁੱਦਾ ਨਹੀਂ ਹਨ, ਪਰ ਫੂਡ ਸਪਲਾਈ ਅਤੇ ਵਸਤਾਂ ਦੀਆਂ ਕੀਮਤਾਂ ਨੂੰ ਪ੍ਰਭਾਵਿਤ ਕਰਨ ਵਾਲੇ ਅਹਿਮ ਕਾਰਨਾਂ ਵਿੱਚੋਂ ਇੱਕ ਜ਼ਰੂਰ ਹੈ। ਉਹਨਾਂ ਨੇ ਕਿਹਾ ਕਿ ਬਹੁਤ ਦੂਰੋਂ ਆਉਣ ਵਾਲੇ ਕੁਝ ਉਤਪਾਦਾਂ ਵਿੱਚ ਕਮੀ ਆ ਸਕਦੀ ਹੈ, ਪਰ ਉਦੋਂ ਵਿਕਲਪ ਵੀ ਮੌਜੂਦ ਹੋਣਗੇ। ਉਹਨਾਂ ਨੇ ਕਿਹਾ ਕਿ ਪੱਛਮੀ ਕੈਨੇਡਾ ਵਿੱਚ ਸੀਰੀਅਲਸ, ਸੂਪ ਤੇ ਮਸਾਲਿਆਂ ਦੀ ਕਮੀ ਆਉਣੀ ਸ਼ੁਰੂ ਹੋ ਗਈ ਹੈ ਤੇ ਪ੍ਰੋਫੈਸਰ ਦੇ ਮੁਤਾਬਿਕ ਐਟਲਾਂਟਿਕ ਕੈਨੇਡਾ ਤੇ ਉੱਤਰੀ ਓਨਟਾਰੀਓ ਦੇ ਵਿੱਚ ਫਲ ਸਬਜ਼ੀਆਂ ਵੱਡੀ ਪਰੇਸ਼ਾਨੀ ਬਣ ਰਹੀਆਂ ਨੇ, ਪਰ ਦੋਹੇ ਮਾਹਿਰਾਂ ਦਾ ਸੁਨੇਹਾ ਇੱਕੋ ਹੈ ਕਿ ਇਹ ਸਮਾਂ ਵੀ ਲੰਘ ਜਾਵੇਗਾ। ਇਸ ਸਮੇਂ ਜੋ ਘਾਟ ਮਹਿਸੂਸ ਹੋ ਰਹੀ ਹੈ ਇਹ ਆਰਜੀ ਹੈ ਤੇ ਇਸ ਤੋਂ ਵੱਧ ਜ਼ੋਰ ਦੇ ਕੇ ਇਹ ਨਹੀਂ ਕਿਹਾ ਜਾ ਸਕਦਾ ਕਿ ਅਸੀਂ ਦੁਬਾਰਾ ਹਫੜਾ ਦਫੜੀ ਵਾਲੀ ਖਰੀਦਦਾਰੀ ਸ਼ੁਰੂਆਤ ਨਹੀਂ ਦੇਖਣਾ ਚਾਹੁੰਦੇ। ਇਸ ਨਾਲ ਕਿਸੇ ਦਾ ਭਲਾ ਨਹੀਂ ਹੁੰਦਾ ਤੇ ਸਭ ਦਾ ਨੁਕਸਾਨ ਹੁੰਦਾ। ਮਹਾਮਾਰੀ ਦੇ ਸ਼ੁਰੂਆਤੀ ਦੌਰ ਮਾਰਚ 2020 ਵਿੱਚ ਵੀ ਸਟੋਰਾਂ ਦੀਆਂ ਸ਼ੈਲਵਜ਼ ਖਾਲੀ ਹੋ ਗਈਆਂ ਸਨ ਤੇ ਸਮਾਨ ਦੀ ਘਾਟ ਵੀ ਹੋ ਗਈ ਸੀ, ਪਰ ਮਾਹਿਰਾਂ ਦਾ ਕਹਿਣਾ ਹੈ ਉਦੋਂ ਕਮੀ ਮੰਗ ਵਧਣ ਕਰਕੇ ਹੋਈ ਸੀ ਕਿਉਂਕਿ ਲੋਕਾਂ ਨੇ ਘਬਰਾਹਟ ਦੇ ਵਿੱਚ ਵੱਧ ਵਸਤਾਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ ਸੀ। ਇਸ ਸਮੇਂ ਇਹ ਕਮੀ ਸਪਲਾਈ ਚੇਨ ਕਾਰਨ ਹੋਈ ਹੈ ਤੇ ਇਸ ਨਾਲ ਨਜਿੱਠਿਆ ਜਾ ਸਕਦਾ ਹੈ। ਇੰਜ ਨਹੀਂ ਲੱਗਦਾ ਕਿ ਕੈਨੇਡੀਅਨਸ ਨੂੰ ਉਹਨਾਂ ਦੀ ਜ਼ਰੂਰਤ ਵਿੱਚ ਵਸਤਾਂ ਵਿੱਚ ਕੋਈ ਥੋੜ ਆਵੇਗੀ। It's important to underline that close to 90% of truckers in this country are vaccinated, like close to 90% of Canadians. Over the past many
months and years now, Canadians have stepped up to protect each other, to protect our frontline workers, to protect our elders, to protect our young people, to protect people like truckers who are putting food on our grocery store shelves. Canadians have stepped up to do the right thing to protect the freedoms and the rights of Canadians to get back to the things we love to do. We know the way through this pandemic is by getting everyone vaccinated. And the overwhelming majority, close to 90% of Canadians, have done exactly that. The small fringe minority of people who are on their way to Ottawa or who are holding unacceptable views that they're expressing do not represent the views of Canadians who have been there for each other, who know that following the science and stepping up to protect each other is the best way to continue to ensure our freedoms, our rights, our values as a country. ਘਬਰਾਉਣ ਦੀ ਲੋੜ ਨਹੀਂ। ਭਾਵੇਂ ਕੈਨੇਡਾ ਭਰ ਵਿੱਚ ਸਟੋਰਾਂ ਦੀਆਂ ਕੁਝ ਸ਼ੈਲਵਜ਼ ਖਾਲੀ ਜ਼ਰੂਰ ਨੇ, ਪਰ ਲੋਕਾਂ ਵਿੱਚ ਘਬਰਾਹਟ ਵਾਲੀ ਖਰੀਦਦਾਰੀ ਕਰਨ ਦੇ ਬਹੁਤੇ ਸੰਕੇਤ ਨਹੀਂ ਮਿਲੇ। ਇੱਥੇ ਕੁਝ ਸ਼ੈਲਵਜ਼ ਖਾਲੀ ਜ਼ਰੂਰ ਹੈ, ਪਰ ਉਨਾ ਬੁਰਾ ਹਾਲ ਨਹੀਂ ਹੈ, ਸੋ ਘਬਰਾਉਣ ਦੀ ਲੋੜ ਨਹੀਂ। ਫੂਡ ਸਪਲਾਈ ਚੇਨ ਬਹੁਤ ਜਲਦ ਰਿਕਵਰ ਹੁੰਦੀ ਹੈ। ਇਹ ਘਾਟ ਸੰਭਾਵੀ ਤੌਰ ਤੇ ਆਰਜੀ ਹੈ ਤੇ ਵਸਤਾਂ ਵਾਪਸ ਸ਼ੈਲਵਜ਼ ਦੇ ਵਿੱਚ ਪਹੁੰਚਣਗੀਆਂ। ਫੂਡ ਸਪਲਾਈ ਚੇਨ ਵਿੱਚ ਸੱਚਮੁੱਚ ਚੁਣੌਤੀਆਂ ਦਰਪੇਸ਼ ਹਨ, ਪਰ ਇਹਨਾਂ ਚੁਣੌਤੀਆਂ ਵਿੱਚੋਂ ਕੋਈ ਵੀ ਮੁਲਕ ਵਿਆਪਕ ਫੂਡ ਸੁਰੱਖਿਆ ਦੇ ਲਈ ਖਤਰਾ ਨਹੀਂ ਹੈ। ਦੇਸ਼ ਵਿੱਚ ਆਟਵਾ ਵੱਲ ਵੱਧ ਰਹੇ ਟਰੱਕਰਸ ਦੇ ਕਾਫਿਲੇ ਬਾਰੇ ਟਰਾਂਸਪੋਰਟ ਮੰਤਰੀ ਉਮਰ ਅਲਗਬਰਾ ਨੇ ਗੱਲਬਾਤ ਕੀਤੀ ਹੈ। ट्रांसपोर्ट मंत्री उमर अलगबरा वालों कनेडियंस ਨੂੰ ਇਹ ਭਰੋਸਾ ਦਿਵਾਇਆ ਜਾ ਰਿਹਾ ਹੈ ਕਿ ਕੈਨੇਡਾ ਯੂਐਸ ਬਾਰਡਰ ਕ੍ਰਾਸ ਕਰਨ ਲਈ ਲਾਜ਼ਮੀ ਕੀਤੇ ਗਏ ਵੈਕਸੀਨ ਸੰਬੰਧੀ ਨਿਯਮ ਦਾ ਵਿਰੋਧ ਕਰ ਰਹੇ ਘੱਟ ਗਿਣਤੀ ਟਰੱਕ ਡਰਾਈਵਰਾਂ ਕਾਰਨ ਕੈਨੇਡਾ ਵਿੱਚ ਖਾਣੇ ਦੀ ਕਿੱਲਤ ਨਹੀਂ ਹੋਣ ਵਾਲੀ। ਇੱਕ ਇੰਟਰਵਿਊ ਦੇ ਵਿੱਚ ਅਲਗਬਰਾ ਨੇ ਆਖਿਆ ਕਿ ਵੱਡੀਆਂ ਗਰੋਸਰੀ ਸਟੋਰ ਚੇਨਸ ਤੇ ਹੋਰਨਾਂ ਰੀਟੇਲਰਸ ਦੇ ਵੱਲੋਂ ਉਹਨਾਂ ਨੂੰ ਇਹ ਭਰੋਸਾ ਦਿਵਾਇਆ ਗਿਆ ਕਿ ਆਪਣੇ ਕਸਟਮਰਸ ਦੀਆਂ ਲੋੜਾਂ ਪੂਰੀਆਂ ਕਰਨ ਲਈ ਉਹਨਾਂ ਕੋਲ ਵਾਧੂ ਮਾਤਰਾ ਵਿੱਚ ਸਮਾਨ ਉਪਲਬਧ ਹੈ। ਉਹਨਾਂ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ ਕੋਵਿਡ-19 ਮਹਾਮਾਰੀ ਕਾਰਨ ਲੇਬਰ ਦੀ ਘਾਟ ਤੇ ਸਪਲਾਈ ਚੇਨ ਵਿੱਚ ਪੈਣ ਵਾਲੇ ਅੜਿੱਕਿਆਂ ਦੇ ਬਾਵਜੂਦ ਉਹਨਾਂ ਕੋਲ ਸਮਾਨ ਵਾਧੂ ਮਾਤਰਾ ਵਿੱਚ ਉਪਲਬਧ ਹੋਵੇਗਾ। ਉਹਨਾਂ ਆਖਿਆ ਕਿ 15 ਜਨਵਰੀ ਤੋਂ ਇਹ ਨਿਯਮ ਲਾਗੂ ਹੋ ਚੁੱਕਿਆ, ਪਰ ਰੋਜ਼ਾਨਾ ਵੱਡੀ ਗਿਣਤੀ ਵਿੱਚ ਟਰੱਕ ਕੈਨੇਡਾ ਅਮਰੀਕਾ ਸਰਹੱਦ ਪਾਰ ਕਰ ਰਹੇ ਹਨ। ਉਹਨਾਂ ਦਾ ਕਹਿਣਾ ਤੇ ਉਹਨਾਂ ਦੇ ਕਹਿਣ ਦਾ ਭਾਵ ਸੀ ਕਿ ਇਸ ਨਿਯਮ ਦਾ ਵਿਰੋਧ ਕਰਨ ਵਾਲਿਆਂ ਵਿੱਚ ਥੋੜੀ ਗਿਣਤੀ ਟਰੱਕਰਸ ਹੀ ਸ਼ਾਮਲ ਹਨ। ਉਹਨਾਂ ਕੰਜ਼ਰਵੇਟਿਵ ਸਿਆਸਤਦਾਨਾਂ ਸਮੇਤ ਆਲੋਚਕਾਂ ਨੂੰ ਲੰਮੇ ਹੱਥ ਲੈਂਦਿਆਂ ਆਖਿਆ ਕਿ ਉਹ ਵਧਾ ਚੜਾ ਕੇ ਗੱਲਾਂ ਨੂੰ ਤੇ ਸਮੱਸਿਆਵਾਂ ਨੂੰ ਪੇਸ਼ ਕਰ ਰਹੇ ਹਨ। ਉਹ ਮਹਾਮਾਰੀ ਕਾਰਨ ਪਹਿਲਾਂ ਤੋਂ ਹੀ ਪਰੇਸ਼ਾਨ ਕੈਨੇਡੀਅਨਸ ਦੇ ਮਨਾਂ ਵਿੱਚ ਜਾਣ ਬੁੱਝ ਕੇ ਡਰ ਪੈਦਾ ਕਰ ਰਹੇ ਹਨ। Thank you to our truckers who have been there for Canadians throughout the pandemic and continue to deliver as we speak products that Canadians need on the shelves of retail stores. Almost 90% of truck drivers are vaccinated and they're at work as we speak. Protests is an essential element of democracy. People have the right to protest. It needs to be peaceful. It needs to be respectful. And I understand that the matters of security is left to our security agents, that this operational decisions are up to them. But I am hopeful and confident that protesters will respect our laws. After all, they're advocating for the rule of law and law and order. So I expect that protesters will respect the rule of law. They'll be respectful, and I leave the issues of security operations to our specialists. Is this the promotion by some elected officials that there's a risk of food shortage, trying to spread fear and panic among Canadians? This is irresponsible of anyone, not the least of an elected official who has a platform. Do we have room for debate on how we can manage our supply chains and policies and public health restrictions? Sure. Can we disagree respectfully? Sure. But to spread panic
and fear among Canadians and exaggerate and embellish and create false narrative for political gains is irresponsible. And I call on all politicians to come together in this issue. We can still debate what is it that we can do and what is it that we need to do and what can we do better, but avoid fear-mongering and scaring Canadians from something that is not even in the realm of this reality. ਇੱਕ ਪਾਸੇ ਗਰੋਸਰੀ ਦੀ ਸਮੱਸਿਆ, ਇੱਕ ਪਾਸੇ ਟਰੱਕਰਸ ਦੀ ਸਮੱਸਿਆ, ਵੈਕਸੀਨੇਸ਼ਨ ਦੀ ਸਮੱਸਿਆ ਤੇ ਇੱਕ ਨਵਾਂ ਸਰਵੇਖਣ ਸਾਹਮਣੇ ਆਇਆ। ਨਵੇਂ ਸਰਵੇਖਣ ਤੋਂ ਸਾਹਮਣੇ ਆਇਆ ਕਿ 60% ਕੈਨੇਡੀਅਨਸ ਨੂੰ ਆਪਣੇ ਪਰਿਵਾਰਾਂ ਦਾ ਢਿੱਡ ਪਾਲਣਾ ਔਖਾ ਹੋਇਆ ਪਿਆ। ਐਂਗਸ ਰੀਡ ਇੰਸਟੀਚਿਊਟ ਵੱਲੋਂ ਕਰਵਾਏ ਗਏ ਸਰਵੇਖਣ ਤੋਂ ਖੁਲਾਸਾ ਹੋਇਆ ਕਿ 57% ਕੈਨੇਡੀਅਨਸ ਨੇ ਇਹ ਮੰਨਿਆ ਕਿ ਉਹਨਾਂ ਦਾ ਜੂਨ ਗੁਜ਼ਾਰਾ ਬਹੁਤ ਮੁਸ਼ਕਿਲ ਹੋ ਰਿਹਾ। ਜਦੋਂ 2019 ਵਿੱਚ ਕੈਨੇਡੀਅਨਸ ਤੋਂ ਅਜਿਹਾ ਸਵਾਲ ਪੁੱਛਿਆ ਗਿਆ ਸੀ ਤਾਂ ਉਸ ਸਮੇਂ 36% ਨੇ ਇਹੋ ਜਿਹਾ ਜਵਾਬ ਦਿੱਤਾ ਸੀ। ਇਹਨਾਂ ਅੰਕੜਿਆਂ ਪਿੱਛੇ ਮਹਿੰਗਾਈ ਦਾ ਹੱਥ ਹੈ, ਕਿਉਂਕਿ ਪਿਛਲੇ 30 ਸਾਲਾਂ ਵਿੱਚ ਪਹਿਲੀ ਵਾਰ ਕੈਨੇਡੀਅਨਸ ਨੂੰ ਮਹਿੰਗਾਈ ਦੇ ਇਸ ਉੱਚ ਪੱਧਰ ਵਿੱਚੋਂ ਲੰਘਣਾ ਪਿਆ। ਸਟੈਟਿਸਟਿਕਸ ਕੈਨੇਡਾ ਵੱਲੋਂ ਜਾਰੀ ਕੀਤੇ ਗਏ ਡੇਟਾ ਵਿੱਚ ਪਾਇਆ ਗਿਆ ਕਿ ਕੁਕਿੰਗ ਆਇਲ 41.4% ਤੇ ਖੰਡ, ਚੀਨੀ, ਸ਼ੂਗਰ 21.6% ਵਰਗੀਆਂ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀਆਂ ਚੀਜ਼ਾਂ ਦੀਆਂ ਕੀਮਤਾਂ ਵਿੱਚ ਹੀ ਦਸੰਬਰ 2020 ਤੇ ਦਸੰਬਰ 2021 ਦੇ ਦਰਮਿਆਨ ਲੋੜ ਤੋਂ ਵੱਧ ਦਾ ਵਾਧਾ ਹੋਇਆ। ਐਂਗਸ ਰੀਡ ਇੰਸਟੀਚਿਊਟ ਵੱਲੋਂ ਇਕਨੋਮਿਕ ਸਟ੍ਰੈਸ ਇੰਡੈਕਸ ESI ਦੀ ਵੀ ਜਾਂਚ ਕੀਤੀ ਗਈ। ਇਹ ਤਹਿਤ ਕਰਜ਼ਾ, ਹਾਊਸਿੰਗ ਲਾਗਤ ਅਤੇ ਕਿਸੇ ਘਰ ਦੀ ਫੂਡ ਦੀ ਕੀਮਤ, ਭਾਗੀਦਾਰ ਦੀ ਪਿਛਲੇ ਸਾਲ ਦੇ ਮੁਕਾਬਲੇ ਵਿੱਤੀ ਹਾਲਾਤ ਤੇ ਅਗਲੇ ਸਾਲ ਦੀ ਵਿੱਤੀ ਹਾਲਤ ਦਾ ਵੀ ਮੁਲਾਂਕਣ ਕੀਤਾ ਜਾਂਦਾ। ਫਿਰ ਇਹਨਾਂ ਨੂੰ 4 ਹਿੱਸਿਆਂ ਵਿੱਚ ਵੰਡਿਆ ਜਾਂਦਾ ਕਿ ਸੰਬੰਧਿਤ ਵਿਅਕਤੀ ਦੀ ਹਾਲਤ ਕਿਹੋ ਜਿਹੀ ਹੈ, ਵੱਧ ਫੁੱਲ ਰਿਹਾ, ਆਰਾਮ ਵਿੱਚ ਹੈ, ਬੇਆਰਾਮੀ ਵਿੱਚ ਹੈ ਜਾਂ ਸੰਘਰਸ਼ ਕਰ ਰਿਹਾ। ESI ਦੀ ਵਰਤੋਂ ਕਰਦਿਆਂ ਹੋਇਆਂ ਐਂਗਸ ਰੀਡ ਇੰਸਟੀਚਿਊਟ ਨੇ ਪਾਇਆ ਕਿ ਸੰਘਰਸ਼ ਕਰ ਰਹੇ 98% ਲੋਕਾਂ ਨੂੰ ਆਪਣੇ ਪਰਿਵਾਰਾਂ ਨੂੰ ਪਾਲਣ ਵਿੱਚ ਮੁਸ਼ਕਿਲ ਆ ਰਹੀ ਹੈ। ਜਿਹੜੇ ਵੱਧ ਫੁੱਲ ਰਹੇ ਨੇ ਉਹਨਾਂ ਲਈ ਫੂਡ ਦੀ ਕੀਮਤ ਮੈਨੇਜ ਕਰਨ ਯੋਗ ਹੈ ਜਾਂ ਖਾਣੇ ਦਾ ਜੁਗਾੜ ਕਰਨ ਬਾਰੇ ਉਹਨਾਂ ਨੂੰ ਸੋਚਣਾ ਨਹੀਂ ਪੈਂਦਾ। ਜਿਹੜੇ ਬੇਆਰਾਮੀ ਵਿੱਚ ਹਨ ਜਾਂ ਸੰਘਰਸ਼ ਕਰ ਰਹੇ ਹਨ ਉਹਨਾਂ ਲਈ ਆਪਣੇ ਘਰ ਦੇ ਜੀਆਂ ਲਈ ਖਾਣਾ ਜੁਟਾਉਣਾ ਮੁਸ਼ਕਿਲ ਹੋ ਸਕਦਾ ਹੈ। ਸੰਘਰਸ਼ ਕਰਨ ਵਾਲਿਆਂ ਨੂੰ ਆਪਣੇ ਭਵਿੱਖ ਬਾਰੇ ਵੀ ਅਨਿਸ਼ਚਿਤਤਾ ਬਣੀ ਰਹਿੰਦੀ ਹੈ। ਇਹਨਾਂ ਵਿੱਚ ਸਿਰਫ 8% ਨੂੰ ਇਹ ਲੱਗਦਾ ਹੈ ਕਿ ਉਹਨਾਂ ਦੀ ਸਥਿਤੀ ਅਗਲੇ ਸਾਲ ਬਿਹਤਰ ਹੋ ਜਾਵੇਗੀ। ਸਰਵੇਖਣ ਵਿੱਚ ਹਿੱਸਾ ਲੈਣ ਵਾਲਿਆਂ ਵਿੱਚੋਂ 27% ਸੰਘਰਸ਼ ਕਰਨ ਵਾਲਿਆਂ ਵਾਲੀ ਵੰਨਗੀ ਸ਼ਾਮਿਲ ਹੈ, ਜਦਕਿ 24% ਬਿਹਤਰ ਸਥਿਤੀ ਵਿੱਚ ਸਨ ਅਤੇ 25% ਬੇਆਰਾਮੀ ਵਾਲੀ ਸਥਿਤੀ ਵਿੱਚ। ਨਿਊਫਿਨਲੈਂਡ ਅਤੇ ਲੈਬਰਾਡੋਰ ਵਿੱਚ 45% ਲੋਕਾਂ ਕੋਲੋਂ ਰੁਜ਼ਗਾਰ ਹੀ ਨਹੀਂ ਸੀ। ਕਿਊਬੈਕ ਦੇ 33% ਖੁਸ਼ਹਾਲ ਹਨ ਅਤੇ 19% ਸੰਘਰਸ਼ ਕਰ ਰਹੇ ਹਨ। 39% ਕੈਨੇਡੀਅਨਸ ਦਾ ਮੰਨਣਾ ਹੈ ਕਿ ਪਿਛਲੇ ਸਾਲ ਉਹਨਾਂ ਦੀ ਵਿੱਤੀ ਸਥਿਤੀ ਕਾਫੀ ਨਿੱਘਰ ਗਈ ਸੀ। ਕੁੱਲ ਮਿਲਾ ਕੇ 49% ਅਲਬਰਟਾ ਵਾਸੀਆਂ, 47% ਸਸਕੈਚੇਵਨ ਵਾਸੀਆਂ, 47% ਨਿਊਫਾਊਂਡਲੈਂਡ ਐਂਡ ਲੈਬਰਾਡੋਰ ਵਾਸੀਆਂ ਨੇ ਮੰਨਿਆ ਕਿ ਪਿਛਲੇ ਸਾਲ ਉਹਨਾਂ ਦੀ ਵਿੱਤੀ ਸਥਿਤੀ ਕਾਫੀ ਮਾੜੀ ਚੱਲ ਰਹੀ ਸੀ। ਜਸਟਿਨ ਟਰੂਡੋ ਨੇ ਇੱਕ ਆਲੋਚਨਾਤਮਕ ਰਿਪੋਰਟ ਤੋਂ ਬਾਅਦ ਸਰਕਾਰੀ ਖਰਚਿਆਂ ਤੇ ਲਗਾਮ ਲਗਾਉਣ ਦੀਆਂ ਯੋਜਨਾਵਾਂ ਦਾ ਵੀ ਕੋਈ ਸੰਕੇਤ ਨਹੀਂ ਦਿੱਤਾ, ਜਿਸ ਨੇ ਯੋਜਨਾਬੱਧ ਉਤਸ਼ਾਹ ਦੇ ਵਿੱਚ ਹਜ਼ਾਰਾਂ ਅਰਬਾਂ ਡਾਲਰ ਖਰਚ ਕੀਤੇ ਤੇ ਲਿਬਰਲਸ ਦੇ ਮਾਮਲੇ ਤੇ ਸਵਾਲ ਵੀ ਉਠਾਏ ਨੇ। ਟਰੂਡੋ ਨੇ ਇਸ ਦੀ ਬਜਾਏ ਲਿਬਰਲਸ ਦੀ ਅਰਥ ਵਿਵਸਥਾ ਦੇ ਕਰਜ਼ੇ ਨੂੰ ਰੱਖਣ ਦੀ ਯੋਜਨਾ ਵੱਲ ਇਸ਼ਾਰਾ ਕੀਤਾ, ਜਿਸ ਨੂੰ GDP ਅਨੁਪਾਤ ਵਜੋਂ ਜਾਣਿਆ ਜਾਂਦਾ ਹੈ। We've demonstrated that our concern for fiscal responsibility is continuing to be a priority for us. We will continue to look at a decreasing rate of debt to GDP in this country. We came into this pandemic with one of the best records in terms of our fiscal balance book, and we put that to work in terms of supporting Canadians through this difficult pandemic, both on the health side, but also on the economic recovery side. We're going to continue to make sure that we are keeping Canada's balance books healthy, while at the same time being there to support Canadians, because indeed, supporting Canadians through this crisis, supporting workers, supporting seniors, supporting small businesses, leads to better economic growth and performance once we're through this pandemic. We know that this inflation that we're facing right now in the country is part of a global inflation challenge linked to supply chain disruptions, linked to impacts of this global pandemic. But
We are continuing to work to support Canadians through this challenge. Families are facing real issues in terms of groceries, in terms of housing, in terms of a range of things, which is why our announcement of historic investments in childcare last year is actually delivering for people in a number of provinces, in Nova Scotia, in Alberta, in Yukon, and other places where they're already seeing cuts in the costs of healthcare, which is helping families to the tune of hundreds of dollars a month. And we're going to continue to work to bring down costs for families in housing, in childcare, in a range of things. These are important things to make sure we're continuing to have Canadians' backs as we promised from the very beginning of the pandemic. Bank of Canada ने एक बार फिर ਵਿਆਜ ਦਰਾਂ ਵਿੱਚ ਤਬਦੀਲੀ ਨਾ ਕਰਨ ਦਾ ਫੈਸਲਾ ਲਿਆ। ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਵਾਂਗ ਬੈਂਕ ਆਫ ਕੈਨੇਡਾ ਨੇ ਵੀ ਮਾਰਚ 2020 ਵਿੱਚ ਕੋਵਿਡ-19 ਮਹਾਮਾਰੀ ਦੀ ਸ਼ੁਰੂਆਤ ਤੋਂ ਬਾਅਦ ਆਪਣੀਆਂ ਵਿਆਜ ਦਰਾਂ ਵਿੱਚ ਕਟੌਤੀ ਕਰ ਦਿੱਤੀ ਸੀ ਤਾਂ ਕਿ ਕਾਰੋਬਾਰਾਂ ਤੇ ਆਮ ਲੋਕਾਂ ਨੂੰ ਸਸਤੀਆਂ ਦਰਾਂ ਤੇ ਪੈਸਾ ਉਪਲਬਧ ਹੋ ਸਕੇ ਅਤੇ ਅਰਥਚਾਰਾ ਪੂਰੀ ਤਰ੍ਹਾਂ ਲੀ ਤੋਂ ਨਾ ਉਤਰ ਜਾਵੇ। ਪਰ 2 ਸਾਲ ਤੋਂ ਚੱਲ ਰਹੀਆਂ ਘੱਟ ਵਿਆਜ ਦਰਾਂ ਮਹਿੰਗਾਈ ਦਾ ਵੱਡਾ ਕਾਰਨ ਬਣ ਗਈਆਂ। पिछले महीने कैनेडा में महंगाई दर तकरीबन 5% के पद्धर से दर्ज की गई सी, जो कि पिछले 30 साल के समय तो सब तो उच्चा पद्धर है। कैनेडा में सालाना महंगाई दर 4.8% से पहुंची तो पिछले 30 सालों का रिकॉर्ड टुटिया। इस स्थिति करके उम्मीद की जा रही सी कि बैंक ऑफ कैनेडा ब्याज दरां विच वाधा करेगा। हालांकि निवेशकों ਦੀਆਂ ਕਿਆਸ ਰਾਈਆਂ ਹਨ ਕਿ ਇਸ ਸਾਲ ਦੇ ਅੰਦਰ ਹੀ ਬੈਂਕ ਵੱਲੋਂ ਘੱਟੋ-ਘੱਟ 6 ਵਾਰ ਵਿਆਜ ਦਰਾਂ ਵਿੱਚ ਵਾਧਾ ਕੀਤਾ ਜਾ ਸਕਦਾ ਹੈ ਤੇ 0.25% ਦੀਆਂ ਮੌਜੂਦਾ ਦਰਾਂ 2% ਤੱਕ ਪਹੁੰਚ ਸਕਦੀਆਂ ਨੇ। ਪਰ ਫਿਲਹਾਲ ਬੈਂਕ ਨੇ ਇੱਕ ਵਾਰ ਫਿਰ ਅਜਿਹਾ ਨਾ ਕਰਨ ਦਾ ਫੈਸਲਾ ਲੈ ਲਿਆ ਤੇ ਵਿਆਜ ਦਰਾਂ ਨੂੰ ਉਸੇ ਪੱਧਰ ਤੇ ਰੱਖਿਆ ਜਿੱਥੇ ਇਹ ਦਰਾਂ ਪਿਛਲੇ 670 ਦਿਨਾਂ ਤੋਂ ਬਰਕਰਾਰ ਹਨ। ਬੈਂਕ ਦਾ ਕਹਿਣਾ ਹੈ ਕਿ ਭਾਵੇਂ ਕੋਵਿਡ-19 ਤੋਂ ਗਲੋਬਲ ਰਿਕਵਰੀ ਮਜ਼ਬੂਤ ਹੋ ਰਹੀ ਹੈ ਪਰ ਇਸ ਵਿੱਚ ਇਕਸਾਰਤਾ ਨਹੀਂ ਹੈ। ਪਰ ਬੈਂਕ ਨਾਲ ਇਹ ਵੀ ਕਿਹਾ ਕਿ ਆਉਂਦੇ ਭਵਿੱਖ ਵਿੱਚ ਇਸ ਵਿੱਚ ਤਬਦੀਲੀ ਕੀਤੇ ਜਾਣ ਦੀ ਦਿਸ਼ਾ ਦੇ ਵੱਲ ਕਦਮ ਉਠਾਏ ਜਾ ਸਕਦੇ ਨੇ। First, the emergency monetary measures needed to support the economy through the pandemic are no longer required, and they have ended. Second, interest rates need to increase to control inflation. Canadians should expect a rising path for interest rates. And third, while reopening an economy after repeated waves of COVID is complicated, Canadians can be confident that the Bank of Canada will control inflation. We are committed to bringing inflation back to target. Let me take each of these in turn. The bank's response to the pandemic has been forceful. Throughout, our actions have been guided by our mandate. We have been resolute and deliberate, communicating clearly with Canadians on our extraordinary measures to support the economy and on the conditions for their exit. When we introduced emergency liquidity measures to support core funding markets, we said they would end when market functioning was restored. And they did. When we launched quantitative easing, we said it would continue until the recovery was well underway. And as the recovery progressed, we began tapering QE and ended it in October. Today marks the final step in exiting from emergency policies. We said exceptional forward guidance would continue until slack was absorbed. With the strength of the recovery through the second half of 2021, the Governing Council now judges this condition has been met. As such, we are removing our commitment to hold our policy rate at its floor of 0.25%. Second, we want to clearly signal that we expect interest rates will need to increase. A lot of factors are contributing to the uncomfortably high inflation we are experiencing today, and many of these are global, and they reflect the unique circumstances of the pandemic. As the pandemic fades, conditions will normalize and inflation will come down. However, with Canadian labour markets tightening and evidence of capacity pressures increasing, Governing Council expects higher interest rates will be needed to bring inflation back to the 2% target. And finally, Canadians can be assured the Bank of Canada will control inflation. Prices for many goods and services are rising quickly, and this is making it harder for Canadians to make ends meet, particularly those on lower incomes.
Prices for food, gasoline, and housing have all risen faster than usual. We expect inflation will remain close to 5% through the first half of 2022 and then move lower. There is some uncertainty about how quickly inflation will come down because we've never experienced a pandemic like this before. But Canadians can be assured that we will use our monetary policy tools to control inflation. ਵੱਡਾ ਸਵਾਲ ਕਿ ਕਿਉਂ ਨਹੀਂ ਕੀਤੀ ਗਈ ਤਬਦੀਲੀ। ਬੈਂਕ ਆਫ ਕੈਨੇਡਾ ਦੇ ਫੈਸਲੇ ਤੋਂ ਸਾਈਮਨ ਹਾਰਵੀ ਸਹਿਮਤ ਨਹੀਂ। ਸਾਈਮਨ ਮੋਨੋਕਸ ਕੈਨੇਡਾ ਵਿੱਚ ਫੋਰਨ ਐਕਸਚੇਂਜ ਐਨਾਲਿਸਟ ਹਨ। ਉਹਨਾਂ ਦੀ ਨਜ਼ਰ ਵਿੱਚ ਬੈਂਕ ਦੀ ਇਹ ਨੀਤੀ ਗਲਤ ਦਿਸ਼ਾ ਵੱਲ ਚੁੱਕਿਆ ਕਦਮ ਹੈ। ਉਹਨਾਂ ਦਾ ਕਹਿਣਾ ਕਿ ਵਿਆਜ ਦਰਾਂ ਨੂੰ ਘੱਟ ਪੱਧਰ ਤੇ ਬਰਕਰਾਰ ਰੱਖਣ ਦੇ ਨਾਲ ਮਹਿੰਗਾਈ ਵਿੱਚ ਵਾਧਾ ਹੋਵੇਗਾ ਤੇ ਅਸਮਾਨ ਛੂੰਦੀਆਂ ਘਰਾਂ ਦੀਆਂ ਕੀਮਤਾਂ ਨੂੰ ਹੋਰ ਹੁਲਾਰਾ ਮਿਲੇਗਾ। ਪੂਰੀ ਮਹਾਮਾਰੀ ਦੇ ਦੌਰਾਨ ਕੈਨੇਡਾ ਦੀ ਹਾਊਸਿੰਗ ਮਾਰਕੀਟ ਪੂਰੀ ਤਰ੍ਹਾਂ ਭਖੀ ਰਹੀ ਤੇ ਘੱਟ ਵਿਆਜ ਦਰਾਂ ਨੇ ਭਖਦੀਆਂ ਕੀਮਤਾਂ ਵਿੱਚ ਤੇਲ ਪਾਉਣ ਦਾ ਕੰਮ ਕੀਤਾ। ਕੇਂਦਰੀ ਬੈਂਕ ਦੀਆਂ ਵਿਆਜ ਦਰਾਂ ਕੈਨੇਡੀਅਨਸ ਨੂੰ ਬੈਂਕਾਂ ਤੋਂ ਮਿਲਣ ਵਾਲੀਆਂ ਹੋਰ ਵਿੱਤੀ ਸੇਵਾਵਾਂ ਜਿਵੇਂ ਕਿ ਮੌਰਗੇਜ, ਬਚਤ ਖਾਤੇ ਅਤੇ ਲਾਈਨ ਆਫ ਕ੍ਰੈਡਿਟ ਦੀਆਂ ਦਰਾਂ ਨੂੰ ਪ੍ਰਭਾਵਿਤ ਕਰਦੀਆਂ ਨੇ। ਤੇ ਇੱਕ ਹੋਰ ਚੀਜ਼ ਕੈਨੇਡੀਅਨਸ ਨੂੰ ਪ੍ਰਭਾਵਿਤ ਕਰ ਰਹੀ ਹੈ, ਉਹ ਹੈ ਮਹਿੰਗਾਈ। ਪਹਿਲਾਂ 20 ਸਾਲ ਦਾ ਰਿਕਾਰਡ ਟੁੱਟਿਆ ਤੇ ਹੁਣ ਹੌਲੀ-ਹੌਲੀ 30 ਸਾਲ ਦਾ ਰਿਕਾਰਡ ਇਹ ਮਹਿੰਗਾਈ ਤੋੜ ਚੁੱਕੀ ਹੈ। ਪਰ ਵਿਅਕਤੀ, ਆਮ ਲੋਕ ਜਿਨ੍ਹਾਂ ਦੀਆਂ ਪੇ ਚੈਕਸ ਉਨੀਆਂ ਹੀ ਹੈ ਜਿਹੜੀਆਂ ਪਿਛਲੇ ਸਾਲ ਸੀ, ਕਈਆਂ ਦੇ ਕੰਮ ਰੁਕ ਗਏ, ਕਈਆਂ ਦੇ ਕੰਮ ਟੁੱਟ ਗਏ, ਕਈਆਂ ਦੇ ਛੁੱਟ ਗਏ, ਕਈਆਂ ਦੇ ਬੰਦ ਹੋ ਗਏ। ਬਹੁਤ ਪ੍ਰਭਾਵ ਪਾਇਆ। ਕੋਵਿਡ ਦੇ ਇਹ 2 ਸਾਲਾਂ ਨੇ ਬੜਾ ਪ੍ਰਭਾਵ ਪਾਇਆ ਤੇ ਇਹਨਾਂ 2 ਸਾਲਾਂ ਦੇ ਵਿੱਚ ਬੜਾ ਉਤਰਾ ਚੜਾ ਦੇਖਣ ਨੂੰ ਮਿਲਿਆ। ਸਿਹਤ ਸੰਬੰਧੀ, ਮਾਨਸਿਕਤਾ ਸੰਬੰਧੀ ਤੇ ਨਾਲ ਫਾਈਨੈਂਸ ਸੰਬੰਧੀ। ਵਿਆਜ ਦਰਾਂ ਚਾਹੇ ਉੱਥੇ ਹੀ ਨੇ ਪਰ ਵਿਆਜ ਦਰਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਸਕਦੀਆਂ ਨੇ। ਘੱਟ ਵਿਆਜ ਦਰਾਂ ਮਹਿੰਗਾਈ ਵਿੱਚ ਵਾਧਾ ਕਰ ਰਹੀਆਂ ਨੇ ਤੇ ਵੱਧ ਵਿਆਜ ਦਰਾਂ ਲੋਕਾਂ ਦੇ ਜੋ ਬੈਂਕ ਤੋਂ ਪੈਸੇ ਲੈਣ ਦੀ ਗੱਲ ਹੁੰਦੀ ਹੈ ਜਾਂ ਬੈਂਕ ਤੋਂ ਕਰਜ਼ੇ ਦੀ ਗੱਲ ਹੁੰਦੀ ਹੈ ਉਹਦੇ ਵਿੱਚ ਅੜਚਨ ਪੈਦਾ ਕਰਦਾ ਹੈ। ਨਾਲ ਕੈਨੇਡੀਅਨ ਦੀ ਸਰਕਾਰ ਜਿਹੜੀ ਹੈ ਉਹ ਵੱਧ ਤੋਂ ਵੱਧ ਖਰਚੇ ਕਰ ਰਹੀ ਹੈ, ਵੱਧ ਤੋਂ ਵੱਧ ਹਜ਼ਾਰਾਂ ਅਰਬਾਂ ਡਾਲਰ ਲਗਾ ਰਹੀ ਹੈ ਤਾਂ ਕਿ ਕੈਨੇਡੀਅਨਸ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਮਹਿੰਗੀਆਂ ਵੈਕਸੀਨਸ ਖਰੀਦੀਆਂ ਜਾ ਰਹੀਆਂ ਨੇ ਤੇ ਫ੍ਰੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਤਾਂ ਕਿ ਲੋਕ ਸੁਰੱਖਿਅਤ ਰਹਿਣ। ਹੁਣ ਕੈਨੇਡੀਅਨਸ ਦੀ ਜ਼ਿੰਦਗੀ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਪਿਆ, ਚਾਹੇ ਉਹ ਗਰੋਸਰੀ ਦੀ ਘਾਟ ਨੂੰ ਕਹਿ ਲਈਏ, ਵੈਕਸੀਨ ਨੂੰ ਕਹਿ ਲਈਏ, ਕੋਵਿਡ ਨੂੰ ਕਹਿ ਲਈਏ ਤੇ ਨਾਲ ਵਿਆਜ ਦਰਾਂ ਨੂੰ ਕਹਿ ਲਈਏ। ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਵੇਗਾ ਇਸ ਤੇ ਨਜ਼ਰ ਬਣਾਈ ਰੱਖਣੀ ਜ਼ਰੂਰੀ ਹੈ, ਪਰ ਖੁਦ ਦੇ ਫਾਈਨੈਂਸ ਨੂੰ ਕਿਸ ਤਰ੍ਹਾਂ ਸਟੇਬਲ ਰੱਖਣਾ ਇਸ ਤੇ ਨਜ਼ਰ ਵੀ ਟਿਕਾਈ ਰੱਖਣੀ ਜ਼ਰੂਰੀ ਹੈ। ਸਭ ਦੀ ਜਾਣਕਾਰੀ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਹਾਂਗੇ। ਦੇਖਦੇ ਰਹੋ ਸਾਂਝਾ ਟੀਵੀ ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। Please subscribe our channel and press the bell icon ताकि कोई भी नवी अपडेट तुझे बिल्कुल भी मिस ना करो।